BA2 पंजाबी ऑनर्स वाले स्टूडेंट्स बेटा, अज जिहड़ा असीं अपना टॉपिक करना है, वैसे ये मेरे पेपर का टॉपिक नहीं है, तुहानू पता है सुखविंदर मैम वाले पेपर का टॉपिक है, पर क्योंकि ये पेपर पहला मेरे कोल सीगा, इसलिए तुहाडे लई ये वाला क्वेश्चन दे वीडियोज़ मैं बना रही है, कोशिश करूँगी सारे बना देव, पर फिर भी जे टाइम ना लगा क्योंकि मेरे अपने भी होर भी पेपर ने। अवतार सिंह पाश की विलक्षण था, तुहानू पता है, तुहानू ये वाला जिहड़ा पेपर है एहदे तुहानू दो पोइट लगे हुए ने, एक है जसवंत दीद जिसकी तुसी कमंडल पोइट्री की किताब पढ़नी है, एक है अवतार सिंह पाश। अवतार सिंह पाश के जीवनी वाला जिहड़ा टॉपिक है, उम्मीद है वो तुसी सारे ने लिख लिया होगा, जीवनी वाले च कुछ भी समझण वाली कोई गल नहीं है, PDF तुहानू सेंड की हुई सी, वो पहले ही मैम ने तुहाडे ने सेंड कर दी सी, यही वाले उन्हें तो जो टॉपिक है, दो तीन ही टॉपिक करते होंगे असं, सारे तो करते नहीं होंगे, कि पाश की विलक्षणता, अवतार सिंह पाश की विलक्षणता अपने समय के बाकी पोइट्स तो किमें वक्रा है अवतार सिंह पाश। देखो बेटा, अवतार सिंह पाश का जिहड़ा उड़दे बाजा मगर काव्य संग्रह तुहानू लगा होया, उड़दे बाजा मगर, ते उहदी ही पोएट्री के आधार पर तुहाडे क्वेश्चन ने। जिहड़ा ये वाला टॉपिक है इहदे च है पाश की विलक्षणता। देखो, पाश आधुनिक दौर का एक अजिहा प्रतिभाशील कवि है जो अपनी एक वक्री पछाण पंजाबी काव्य जगत विच स्थापित करता है। पंजाबी पोएट्री दे संसार विच उहदी एक अपनी वक्री पछाण है, अपनी कविता विचली मौलिकता अते सजरेपन कारण, मौलिकता हुंदा है बिल्कुल रियलिटी, मौलिक लिखता है और रियलिटी नाल संबंधित लिखता है, अते सजरा बिल्कुल नरोआ पाश सजरापन पाश नूं भरपूर प्रवानगी इहदे करके मिली, किन्हां दो कारणां करके लोगों को उहदी पोएट्री बहुत चंगी लगी, एक तो मौलिक लिखता है, वह बिल्कुल रियलिटी लिखता है, दूजा बिल्कुल नरोई नवीं गल्लां लिखता है जो एदे तो पहला पोएट्री च कदे लिखिया नहीं गईयां सी, वो गल्लां पाश लिखता है। पाश की कविता के संबंध में यह कहा जा सकता है कि उसकी कविता विचली अचेत अते सुचेत धारणा पिछे तत्कालीन नक्सलवाड़ी लहर की चढ़त जिम्मेवार सी। पाश की पोएट्री बारे कहा जाता है कि वो जी पोएट्री हैगी है वो अचेत पद्धर से भी तो सुचेत पद्धर से भी, मतलब कि पाश जो है बिल्कुल पूरे अपने एक्सटर्नल भी इंटरनल भी दोहां तरीकों के नाल वो नक्सलवाड़ी लहर नाल जुड़िया होया पोइट है, तो नक्सलवाड़ी लहर की ही चढ़त जिहड़ी है वो एक बहुत वधिया तरीके नाल पेशकारी जो है नक्सलवाड़ी लहर नूं प्रमोट करन वाला पोइट है अवतार सिंह पाश। प्रसिद्ध कवि शिव कुमार बटालवी वांग पाश ने खरवे अते अनकाविक मुहावरे अते बिंब विधान राही पंजाबी कविता विच इनकलाबी तब्दीली लियांदी। शिव कुमार बटालवी दी तरह अवतार सिंह पाश जो है खरवा बिल्कुल जो उन्हें कहना है वो कह दिंदा है, अनकाविक चाहे वह पोएट्री लगे भी ना वो देखण, उन्हें लिख देनी है अपनी गल, अते बिंब विधान राही, बिंब ते प्रतीक वर्तने च पाश का कोई मुकाबला नहीं, इन्हें बिंब ते प्रतीक वर्तदा है वो अपनी पोएट्री च, उन्हें जो है इनकलाबी तब्दीली लियांदी पंजाबी पोएट्री च, अपनी अंतरमुखता नूं त्याग के पाश एक जुझारवादी कवि के रूप में सामने आया, अपने अंदर दियां सारे विंग वड़ेवियां नूं हर एक तरह नूं अपनी अंतरमुखता नूं त्याग के पाश जो है एक जुझारवादी पोइट के रूप में सामने आया। जुझारवादी पोइट हुंदा है अजिहा पोइट जो दूजे के हक के लिए लड़दा है, दूजे के हक की गल करता है। पाश की जुझारवादी कविता उस समय दिया राजनीतिक परतों उत्ते भारी सिद्ध हुई। पाश जो है ना वो बिल्कुल खुल के उस समय दे जिस समय
ਪਾਸ਼ ਆਪਣੇ ਸਮਕਾਲੀ ਸਮੇਂ ਦੇ ਜਿਹੜੇ ਉਹਦੇ ਰਾਜਨੀਤਿਕ ਲੋਕ ਸੀਗੇ, ਖੁੱਲ੍ਹ ਕੇ ਉਹਨਾਂ ਬਾਰੇ ਬੋਲਦਾ ਹੈਗਾ, ਰਾਜਨੀਤਿਕ ਪਰਤਾਂ ਜਿਹੜੀਆਂ ਨੇ ਉਹ ਖੋਲ੍ਹਦਾ ਹੈਗਾ। ਅਤੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਤੁਹਾਨੂੰ ਪਤਾ ਹੈ ਕਿ ਦੇਖੋ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਕੋਈ ਉਹਨਾਂ ਦੇ ਕੀਤੇ ਕੰਮਾਂ 'ਤੇ ਕਿੰਤੂ ਪਰੰਤੂ ਕਰੇ, ਜਿਵੇਂ ਅਸੀਂ ਹੁਣ ਵੀ ਦੇਖ ਰਹੇ ਹੈਗੇ ਹਾਂ ਕਿਸਾਨ ਅੰਦੋਲਨ ਵਿੱਚ, ਕਿ ਗੌਰਮੈਂਟ ਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਕਿਸਾਨ ਉਹਨਾਂ ਦੇ ਬਣਾਏ ਕਾਨੂੰਨਾਂ ਨੂੰ ਮੰਨ ਕਿਉਂ ਨਹੀਂ ਰਹੇ। ਇਹੀ ਉਸ ਵੇਲੇ ਸੀਗਾ ਕਿ ਉਸ ਵੇਲੇ ਦੀ ਜਿਹੜੀ ਗੌਰਮੈਂਟ ਸੀਗੀ ਉਹਨੂੰ ਵੀ ਜੋ ਹੈ ਇਹ ਪ੍ਰਵਾਨ ਨਹੀਂ ਸੀ ਕਿ ਕੋਈ ਉਹਨਾਂ ਦੇ ਖਿਲਾਫ਼ ਬੋਲੇ। ਹੁਣ ਬੇਟਾ ਜਿਹੜੇ ਬੱਚਿਆਂ ਨੇ ਨਾ 1984 ਦਲਜੀਤ ਦੋਸਾਂਝ ਦੀ 1984 ਫਿਲਮ ਦੇਖੀ ਹੈਗੀ ਨਾ, ਉਹਦੇ ਤੁਸੀਂ ਦੇਖਿਆ ਹੈ ਕਿ ਨਕਸਲਵਾੜੀ ਜਿਹੜੇ ਮਤਲਬ ਕਿ ਜਿਨ੍ਹਾਂ ਨੂੰ ਨਕਸਲਵਾੜੀ ਕਿਹਾ ਜਾਂਦਾ ਹੈਗਾ, ਇੱਕ ਤਾਂ ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ ਨਕਸਲਵਾੜੀ ਵੀ, ਤਾਂ ਸਹੀ ਹੁੰਦੇ ਨੇ ਅਤੇ ਇੱਕ ਹੁੰਦੇ ਨੇ ਜਿਹੜੇ ਗਲਤ ਹੁੰਦੇ ਨੇ, ਜਿਨ੍ਹਾਂ ਦੇ ਮਨਸੂਬੇ ਗਲਤ ਹੁੰਦੇ ਨੇ ਜਿਹੜੇ ਉਸ ਵੇਲੇ। ਫਿਰ ਜਿਹੜੀ ਸਾਰੀ ਹੀ ਧਾਰਾ ਹੈ, ਸਾਰਾ ਉਸ ਵੇਲੇ ਦਾ ਜਿਹੜਾ ਲਿਟਰੇਚਰ ਵੀ ਹੁੰਦਾ ਨਾ, ਉਹ ਵੀ ਉਸੇ ਤਰ੍ਹਾਂ ਦੀ ਗੱਲ ਕਰਦਾ ਹੈ ਜਿਸ ਤਰ੍ਹਾਂ ਦਾ ਸਮਾਜ 'ਚ ਅਤੇ ਰਾਜਨੀਤੀ 'ਚ ਚੱਲ ਰਿਹਾ ਹੁੰਦਾ। ਅਤੇ ਪਾਸ਼ ਨੇ ਵੀ ਉਸ ਸਮੇਂ ਦੀ ਨਕਸਲਵਾੜੀ ਲਹਿਰ ਨੂੰ ਬੜੀ ਨੇੜੇ ਤੋਂ ਦੇਖਿਆ ਸਮਝਿਆ ਅਤੇ ਆਪ ਵੀ ਉਹਦੇ ਨਾਲ ਸਰਗਰਮ ਰਿਹਾ, ਅਤੇ ਐਸੇ ਕਰਕੇ ਜੋ ਹੈ ਪਾਸ਼ ਨੇ ਨਕਸਲਵਾੜੀ ਲਹਿਰ ਤੋਂ ਪ੍ਰਭਾਵਿਤ ਹੋ ਕੇ ਪੋਇਟਰੀ ਲਿਖੀ। ਨਕਸਲਵਾੜੀ ਵੈਸੇ ਜੋ ਹੈ ਆਤੰਕਵਾਦੀਆਂ ਨੂੰ ਕਹਿ ਲਿਆ ਜਾਂਦਾ, ਪਰ ਇਹ ਆਤੰਕਵਾਦੀ ਨਹੀਂ ਹੁੰਦੇ, ਇਹ ਆਪਣੇ ਹੱਕ ਦੀ ਗੱਲ ਕਰਦੇ ਹੁੰਦੇ ਨੇ। ਹੁਣ ਅਜੇ ਵੀ ਇਹ ਨਕਸਲਵਾੜੀ ਹੈਗੇ ਨੇ, ਦੇਖੋ ਤੁਹਾਨੂੰ ਪਤਾ ਹੈ ਛੱਤੀਸਗੜ੍ਹ 'ਚ, ਪਰ ਇਹ ਨਹੀਂ ਹੈ ਕਿ ਉਹ ਉਗਰਵਾਦੀ ਨੇ, ਉਹਨਾਂ ਦੇ ਆਪਣੇ ਕੁਛ ਮੰਗਾਂ ਨੇ, ਕੁਛ ਡਿਮਾਂਡਸ ਨੇ ਜਿਨ੍ਹਾਂ ਨੂੰ ਗੌਰਮੈਂਟ ਨਹੀਂ ਮੰਨਦੀ ਹੁੰਦੀ, ਅਤੇ ਇਸ ਕਰਕੇ ਉਹਨਾਂ ਨੂੰ ਫਿਰ ਜੋ ਹੈ ਲੜਨਾ ਪੈਂਦਾ ਹੈ, ਇਹ ਹੁੰਦੇ ਨੇ। ਅਤੇ ਪਾਸ਼ ਦੁਆਰਾ ਸਾਹਿਤ ਰਚਨਾ ਵਿੱਚ ਚਲਾਈ ਗਈ ਨਕਸਲਵਾੜੀ ਲਹਿਰ ਦੀ ਛਾਇਆ ਹੇਠ ਅਨੇਕਾਂ ਸਾਹਿਤਕਾਰ ਪੈਦਾ ਹੋਏ। ਪਾਸ਼ ਨੇ ਜਿਹੜੀ ਇਹ ਵਾਲੀ ਲਹਿਰ ਪੈਦਾ ਕੀਤੀ ਸੀਗੀ ਨਾ, ਨਕਸਲਵਾੜੀ ਲਹਿਰ ਪੋਇਟਰੀ ਦੇ ਵਿੱਚ, ਕਿਉਂਕਿ ਇਹਦੇ ਤੋਂ ਪਹਿਲਾਂ ਪੋਇਟਰੀ 'ਚ ਨਹੀਂ ਲਿਖਿਆ ਜਾ ਰਿਹਾ ਸੀ ਕੁਝ ਵੀ, ਇਨਕਲਾਬ ਨਾਲ ਸੰਬੰਧਿਤ ਇਨਕਲਾਬੀ ਪੋਇਟਰੀ ਇਹਦੇ ਤੋਂ ਪਹਿਲਾਂ ਨਹੀਂ ਲਿਖੀ ਜਾ ਰਹੀ ਸੀ। ਅਤੇ ਪਾਸ਼ ਨੇ ਜੋ ਹੈ ਸਭ ਤੋਂ ਪਹਿਲਾਂ ਪੋਇਟਰੀ 'ਚ ਇਸ ਨੂੰ ਲੈ ਕੇ ਆਉਂਦਾ, ਅਤੇ ਉਹਦੀ ਰੀਸ 'ਚ ਹੋਰ ਵੀ ਬਹੁਤ ਸਾਰੇ ਰਾਈਟਰ ਜਿਹੜੇ ਸੀਗੇ ਉਹ ਇਸ ਲਹਿਰ ਦੇ ਥੱਲੇ ਆ ਕੇ ਖੜ੍ਹੇ ਹੋਏ। ਅਤੇ ਪਰੰਤੂ ਪਾਸ਼ ਦਾ ਨਾਂ ਹੁਣ ਤੱਕ ਸਾਹਿਤਕ ਮੰਡਲਾਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਰੰਤੂ ਪਾਸ਼ ਦਾ ਜਿਹੜਾ ਨਾਂ ਹੈ ਉਹ ਸਭ ਤੋਂ ਸ੍ਰੇਸ਼ਟ ਹੈ ਇਹਨਾਂ ਪੋਸਟ ਵਿੱਚ। ਪਾਸ਼ ਦੀ ਕਵਿਤਾ ਸੰਸਕ੍ਰਿਤਿਕ ਆਧਾਰ ਦੇ ਬਦਲਦੇ ਨਵੇਂ ਅਰਥਾਂ ਦਾ ਸੰਚਾਰ ਕਰਦੀ ਹੈ। ਪਾਸ਼ ਦੀ ਜਿਹੜੀ ਪੋਇਟਰੀ ਹੈਗੀ ਹੈ ਸੰਸਕ੍ਰਿਤਿਕ ਆਧਾਰ 'ਤੇ, ਉਸ ਵੇਲੇ ਦੀ ਦਾ ਜਿਹੜਾ ਸੱਭਿਆਚਾਰ ਹੈ ਉਹ ਕਿਵੇਂ ਬਦਲ ਰਿਹਾ ਹੈ, ਉਹਦੇ ਨਵੇਂ ਅਰਥਾਂ ਦਾ ਉਹਦੇ ਨਵੇਂ ਅਰਥ ਉਹਦੇ 'ਚ ਭਰਦੀ ਹੈਗੀ ਹੈ ਪਾਸ਼ ਦੀ ਪੋਇਟਰੀ, ਅਤੇ ਇੱਕ ਨਵੀਂ ਰਚਨਾ ਦੀ ਪ੍ਰਤੀਕਿਰਿਆ ਨੂੰ ਜਨਮ ਦਿੰਦੀ ਹੈ, ਅਤੇ ਇੱਕ ਨਵੀਂ ਤਰ੍ਹਾਂ ਦੀ ਰਚਨਾ ਜੋ ਹੈ ਪਾਸ਼ ਦੇ ਉੱਦਮ ਨਾਲ ਸਾਹਮਣੇ ਆਉਂਦੀ ਹੈਗੀ ਹੈ। ਕਿਉਂਕਿ ਇਹਦੇ ਤੋਂ ਪਹਿਲਾਂ ਕੋਈ ਵੀ ਪੋਇਟ ਜੋ ਹੈ ਉਹ ਨਕਸਲਵਾੜੀ ਲਹਿਰ ਨਾਲ ਸੰਬੰਧਿਤ ਪੋਇਟਰੀ ਨਹੀਂ ਲਿਖ ਰਿਹਾ ਸੀ। ਪਾਸ਼ ਦੀ ਕਵਿਤਾ ਦੀ ਭਾਸ਼ਾ ਆਪਣੇ ਵਿਰਾਟ ਤਰਕ ਰਾਹੀਂ ਪਾਸ਼ ਦੀ ਕਵਿਤਾ ਦੀ ਭਾਸ਼ਾ ਆਪਣੇ ਵਿਰਾਟ ਤਰਕ ਰਾਹੀਂ ਵਿਗਿਆਨਿਕ ਠੋਸ ਆਧਾਰ ਪੇਸ਼ ਕਰਦੀ ਹੈ। ਜੋ ਵੀ ਪਾਸ਼ ਆਪਣੀ ਪੋਇਟਰੀ 'ਚ ਪੇਸ਼ ਕਰ ਰਿਹਾ ਨਾ, ਉਹਦੇ ਪਿੱਛੇ ਕੋਈ ਨਾ ਕੋਈ ਤਰਕ ਹੈ, ਮਤਲਬ ਕਿ ਐਵੇਂ ਹਵਾ 'ਚ ਗੱਲਾਂ ਨਹੀਂ ਕਰਦਾ ਪਾਸ਼, ਉਹਦੇ ਪਿੱਛੇ ਕੋਈ ਨਾ ਕੋਈ ਤਰਕ ਹੈ। ਦਲਿਤ ਸ਼੍ਰੇਣੀ ਦੇ ਸਮਾਜਿਕ ਸੱਚ ਦੀ ਸਥਾਪਤੀ ਦਾ ਸੰਕਲਪ, ਜਿਹੜੇ ਪਿਛੜੇ ਲੋਕ ਹੁੰਦੇ ਨੇ ਉਹਨਾਂ ਦੇ ਸਮਾਜਿਕ ਸੱਚ ਕੀ ਕਿਸ ਤਰ੍ਹਾਂ ਜੋ ਹੈ ਸਮਾਜ 'ਚ ਉਹਨਾਂ ਦੇ ਨਾਲ ਵਿਤਕਰਾ ਹੁੰਦਾ, ਸਥਾਪਤੀ ਦਾ ਉਹਨਾਂ ਦੀ ਸਥਾਪਤੀ ਦਾ ਸੰਕਲਪ ਅਤੇ ਦਮਨਕਾਰੀ ਸ਼ਕਤੀਆਂ ਨਾਲ ਟੱਕਰ ਲੈ ਕੇ, ਦਮਨਕਾਰੀ ਸ਼ਕਤੀਆਂ ਹੁੰਦੀਆਂ ਨੇ ਜਿਹੜੇ ਲੋਕਾਂ ਨੂੰ ਦਬਾਉਂਦੇ ਨੇ ਕਿ ਤੁਸੀਂ ਆਪਣੇ ਹੱਕ ਦੀ ਗੱਲ ਨਾ ਕਰੋ, ਦਮਨਕਾਰੀ ਸ਼ਕਤੀਆਂ ਨਾਲ ਟੱਕਰ ਲੈ ਕੇ ਪਾਸ਼ ਆਪਣੀ ਕਵਿਤਾ ਦੀ ਵਿਦਰੋਹੀ ਭੂਮਿਕਾ ਨੂੰ ਪੇਸ਼ ਕਰਦਾ। ਦੋ ਸੱਚ, ਇੱਕ ਤਾਂ ਉਹ ਪੇਸ਼ ਕਰਦਾ ਦਲਿਤ ਸ਼੍ਰੇਣੀ ਦਾ ਸਮਕਾਲੀ ਦਾ ਸਮਾਜਿਕ ਸੱਚ, ਦਲਿਤ ਜਿਹੜੇ ਲੋਕ ਹੁੰਦੇ ਨੇ ਉਹਨਾਂ ਦਾ ਸਮਾਜਿਕ ਸੱਚ ਕਿ ਉਹਨਾਂ ਦੇ ਨਾਲ ਕਿਵੇਂ ਵਿਤਕਰਾ ਹੁੰਦਾ। ਦੂਜਾ, ਦਮਨਕਾਰੀ ਸ਼ਕਤੀਆਂ ਨਾਲ ਟੱਕਰ ਲੈਂਦਾ ਹੈ, ਗੌਰਮੈਂਟ ਨਾਲ ਟੱਕਰ ਲੈਂਦਾ ਹੈਗਾ ਪਾਸ਼ ਆਪਣੀ ਪੋਇਟਰੀ ਰਾਹੀਂ ਸਿੱਧੇ ਤੌਰ 'ਤੇ। ਪਾਸ਼ ਕਿਸੇ ਵੀ ਕ੍ਰਾਂਤੀਕਾਰੀ ਲਹਿਰ ਦੇ ਜਨਮ ਨੂੰ ਸਮਾਜਿਕ ਪਾਸ਼ ਕਹਿੰਦਾ ਕਿ ਜੇਕਰ ਕੋਈ ਵੀ ਕ੍ਰਾਂਤੀਕਾਰੀ ਲਹਿਰ ਉੱਠਦੀ ਹੈਗੀ ਹੈ ਨਾ, ਉਹਦੇ ਪਿੱਛੇ ਜੋ ਹੈ ਕੁਛ ਸਮਾਜਿਕ ਕਾਰਨ ਹੁੰਦੇ ਨੇ, ਸਮਾਜਿਕ ਸੰਦਰਭ ਹੁੰਦੇ ਨੇ ਉਹਦੇ ਪਿੱਛੇ ਕੋਈ ਨਾ ਕੋਈ, ਜੇਕਰ ਕੋਈ ਵੀ ਕ੍ਰਾਂਤੀਕਾਰੀ ਲਹਿਰ ਜੋ ਹੈ ਉਹ ਉੱਠ ਰਹੀ ਹੈ।
समकाली व्यवस्था के विरोध विच समकाली व्यवस्था के विरोध विच क्रांतिकारी स्वर का प्रवचन पाश की कविता लई एक आम मुहावरा सी। समकाली हुंदा उस वेले पाश के समय, मतलब कि हुण जो कि साढ़े समय हुण जिवें किसान अंदोलन चल रहा, यह साडा समकाली है गया। पाश के समय जो कुछ भी चल रहा सी उहदा समकाली सी। समकाली व्यवस्था के विरोध में क्रांतिकारी स्वर का प्रचलन पाश की कविता लई एक आम मुहावरा सी। क्रांतिकारी स्वर जो है वो दी पोएट्री वेखण नूं उस वेले मिलिया। पाश की कविता मौजूदा संकट की स्थिति नूं स्पष्ट रूप में पेश करती है, तो वो दी पोएट्री जो है ना उस वेले मौजूद संकट नूं बिल्कुल स्पष्ट रूप में पाश ने पेश किया। कवि इस संकट नूं बदल देने का संकल्प लैके उठ खड़ा होने का पैगाम दिंदा है बाकियों नूं, अपने साथियों नूं, अपने जिहड़े ने अपने देशवासियों नूं जो है पाश प्रेरदा है कि तुसीं भी जो है अत्याचार दे विरुद्ध खड़े होवो। देखो अगे पोएट्री दी लाइन है, कहिंदा ए सज्जना भूमियां दी फौज हत्थां विच ऐतकी मशीन गलां लै के निकलियां। गोरमेंट दे जिवें जदों बंदे हुण जिवें किसानां नूं भी दबाण दे लई जदों जांदे ने हथियारां नाल लैस हो के जांदे ने, उस वेले भी जदों नक्सलवाड़ी लहर दे आगूआं नूं जदों दबाया जांदा सीगा ते उहनां नूं ऐसे तरां ही टोर्चर कीता जांदा सी। ते इह गोरमेंट दे उहनां दी गल कर रहा है, सज्जना भूमियां दी फौज हत्थां विच ऐत के मशीन गन्नां लै के निकलियां। इस तरह पाश जो है, इस तरह पाश दी कविता सही थां ते सही थां अते सही समय उत्ते प्रभाव पाउण दी समर्था रखदी हैगी है। पाश दी जिहड़ी पोएट्री हैगी है उह उस वेले क्योंकि 40 साल विच इह रहा सीगा अंदोलन चल रहा सी क्रांतिकारी, क्योंकि उस वेले अंदोलन क्यों चल रहा सी एक गल मैं तुहानूं इत्थे दस दिआं बेटा, क्योंकि इह गल ते मैं दसी नहीं ते अग्गे चली जा रही हैगी। 1960 दे करीब जिहड़ी गोरमेंट सीगी ना उहने हरित क्रांति आरंभ कीती सीगी, कि हरित क्रांति कि सारिआं नूं जिहड़े किसान लोकी ने सारिआं नूं उहदा लाभ मिलेगा। पर होया कि बहुत सारे अमीर जिहड़े किसान सीगे, जिन्हें भी अमीर किसान सीगे गोरमेंट दे नुमाइंदे बन के उन्होंने जो है हरित क्रांति तो उन्होंने लाभ प्राप्त कर लिया, तो बाकी जिहड़े गरीब किसान सीगे वो सारे इस लाभ तो वांझे रह गए। तो जदों उन्होंने अपने हक की आवाज़ उठाई उन्होंने किसानों ने, तो उन्होंने जो है नक्सलवाड़ी कह के भंडिया गया। इस तरह जो है ये लहर होनी चाहिए नक्सलवाड़ी लहर। पाश अपने आप नूं एक जुझारू नायक के रूप में पेश करता, मतलब कि पाश की जिहड़ी पोएट्री हैगी ना तुसीं देखोगे कि उन्हें आप अपने आप नूं विच रखदा है पोएट्री दे विच। मैं मतलब कि अपना आपा उहदा विच हुंदा है, मतलब कि यह नहीं है कि वह सिर्फ दूजिआं नूं ही कह रहा है कि तुसीं लड़ो, वह आप भी उस लड़ाई च आप शामिल है गया। ते कविता नूं एक हथियार के रूप में साकार करदा है। किवें देखो मैं हालात नाल समझौता करके साक सीटने नहीं चाहता, मेरे यारो मैनू इस कतलाम विच शहीद हो जाण दिओ। देखो पाश जो है वो जिहड़ा अंदरों की जिहड़ी हूक फुट रही है, जिहड़ी उहदे अंदरों की दिल विचों आवाज़ निकली कि वह हालात नाल समझौता नहीं कर सकता, मतलब कि जेकर हालात अजिहे होण कि बंदे का साह घुटदा होए उहदे च उहनूं दबा के रखिया जाता होए, तो पाश कहिंदा मैनू ये मंजूर नहीं। हुण बेटा जिहड़ा ये वाला पैराग्राफ है ना इहदे च तुसीं इह देखोगे कि पाश की जिहड़ी पोएट्री हैगी ना कि क्यों जो है उहदी पोएट्री एक सही दिशा वल ना जा सकी, की कारण रहा। देखो इस पैराग्राफ विच तुसीं इह पढ़ोगे पहलां फिर अगे गल करांगे। पाश की हिंसात्मक रुचि कविता की दिशा विच कोई नवा नक्श पेश नहीं कर सकी, मतलब कि उहदी जिहड़ी रुचि सीगी वह हिंसात्मक सीगी, लड़ाई पढ़ाई वाली उहदी रुचि सीगी। पाश का व्यक्तिगत सच उसकी कविता दियां विकास संभावनावां लई एक चुनौती बनता है, तो उहदा अपना जिहड़ा परसनल भी जिहड़ी उहदी कोई सच्चाई हैगी है ना वह भी जो है उहदी कवितावां दे लई चुनौती बन जांदियां ने, चुनौती बन जांदी है। पाश अपने ही एक सामूहिक वर्ग विच जज़ब हो के अपनी शख्सियत दे यथार्थ नूं
ਉਭਾਰਨ ਵਿੱਚ ਅਸਮਰੱਥ ਰਹਿੰਦਾ ਹੈ। ਆਪਣੇ ਹੀ ਸਮੂਹਿਕ ਵਰਗ ਜਿਹੜੇ ਵਰਗ ਨਾਲ ਉਹ ਸੰਬੰਧਿਤ ਹੈਗਾ, ਚਾਹੇ ਉਹ ਸਿੱਖ ਵਰਗ ਹੈ ਚਾਹੇ ਕੋਈ ਵੀ ਵਰਗ ਹੈ ਜਿਹਦੇ ਨਾਲ ਵੀ ਉਹ ਸੰਬੰਧਿਤ ਹੈਗਾ, ਉਹਦੇ 'ਚ ਆਪਣੀ ਸ਼ਖਸੀਅਤ ਦੇ ਯਥਾਰਥ, ਉਹਦੀ ਸ਼ਖਸੀਅਤ ਦਾ ਉਹਦੇ ਆਪਣੇ ਉਹਦਾ ਆਪਣਾ ਜਿਹੜਾ ਵਿਅਕਤੀਗਤ ਯਥਾਰਥ ਹੈਗਾ ਉਸ ਨੂੰ ਉਭਾਰਨ ਵਿੱਚ ਜੋ ਹੈ ਪਾਸ਼ ਅਸਮਰੱਥ ਰਹਿੰਦਾ ਹੈ। ਪੀੜ ਦੇ ਸੰਕਲਪ ਦੀ ਪੈਰਵੀ ਕਰਦੀ ਪਾਸ਼ ਦੀ ਕਵਿਤਾ ਦਿਸ਼ਾਹੀਨ ਸਥਿਤੀ ਦੀ ਹੋਣੀ ਵਿੱਚ ਡੁੱਬ ਜਾਂਦੀ ਹੈ। ਮਤਲਬ ਕਿ ਪਾਸ਼ ਜੋ ਹੈ ਉਹ ਸਾਰੀ ਉਸ ਵੇਲੇ ਵਿੱਚ ਜਿੰਨੇ ਵੀ ਸਾਰੇ ਭੀੜ ਜਿਹੜੀ ਹੁੰਦੀ ਹੈ ਨਾ, ਭੀੜ ਦੇਖੋ ਬੇਟਾ ਕਦੇ ਕਿਸੇ ਦੀ ਮਤਲਬ ਕਿ ਭੀੜ ਵਿੱਚ ਬੰਦਾ ਕੋਈ ਨਿਰਣਾ ਨਹੀਂ ਲੈ ਸਕਦਾ, ਅਤੇ ਪਾਸ਼ ਦੀ ਜਿਹੜੀ ਕਵਿਤਾ ਹੈ ਉਹ ਭੀੜ ਦੇ ਸੰਕਲਪ ਦੀ ਪੈਰਵੀ ਕਰਦੀ ਹੈਗੀ ਹੈ। ਭੀੜ ਕਦੇ ਕੋਈ ਨਿਰਣਾ ਨਹੀਂ ਲੈ ਸਕਦੀ ਹੁੰਦੀ, ਇੱਕੋ ਬੰਦੇ ਨੂੰ ਬੋਲਣਾ ਪੈਂਦਾ ਤਾਂ ਹੀ ਉਹ ਗੱਲ ਬਣਦੀ ਹੈਗੀ ਹੈ, ਪਰ ਉਹਦੀ ਪੋਇਟਰੀ ਜੋ ਹੈ ਭੀੜ ਦੀ ਪੈਰਵੀ ਕਰਦੀ ਹੈ। ਇਸ ਲਈ ਪਾਸ਼ ਦੀ ਕਵਿਤਾ ਜੋ ਹੈ ਦਿਸ਼ਾਹੀਨ ਸਥਿਤੀ ਦੀ ਹੋਣੀ ਵਿੱਚ ਡੁੱਬ ਜਾਂਦੀ ਹੈ। ਫਿਰ ਹੈ ਕਿਉਂਕਿ ਭੀੜ ਦਿਸ਼ਾਹੀਨ ਹੁੰਦੀ ਹੈ ਅਤੇ ਪਾਸ਼ ਸੱਚ ਦੀ ਪੇਸ਼ਕਾਰੀ ਸੁਹਿਰਤਾ ਨਾਲ ਕਰਦਾ ਹੈ, ਪਰੰਤੂ ਫਿਰ ਵੀ ਕ੍ਰਾਂਤੀ ਨੂੰ ਆਪਣੀ ਰਚਨਾ ਵਿੱਚ ਸਹੀ ਦਿਸ਼ਾ ਨਹੀਂ ਦੇ ਸਕਿਆ। ਮਤਲਬ ਕਿ ਪਾਸ਼ ਨੇ ਪੂਰੀ ਕੋਸ਼ਿਸ਼ ਕੀਤੀ ਕਿ ਪਾਸ਼ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕ੍ਰਾਂਤੀ ਜਿਹੜੀ ਹੈ ਉਹ ਆਪਣੀ ਰਚਨਾ ਦੇ ਵਿੱਚ ਆਪਣੀਆਂ ਰਚਨਾਵਾਂ ਰਾਹੀਂ ਕ੍ਰਾਂਤੀਕਾਰੀ ਸੁਰ ਪੈਦਾ ਕਰ ਸਕੇ, ਪਰ ਫਿਰ ਵੀ ਕਿਤੇ ਨਾ ਕਿਤੇ ਜੋ ਹੈ ਪਾਸ਼ ਅਸਫਲ ਵੇਖਿਆ ਜਾ ਸਕਦਾ ਇਹਦੇ 'ਚ। ਫਿਰ ਹੈ ਤ੍ਰਾਸਦਿਕ ਸਥਿਤੀਆਂ। ਪਾਸ਼ ਦੀ ਕਵਿਤਾ ਤ੍ਰਾਸਦਿਕ ਸਥਿਤੀਆਂ ਤੋਂ ਗ੍ਰਸਤ ਹੈ। ਇਹ ਤ੍ਰਾਸਦਿਕ ਸਥਿਤੀਆਂ ਉਸ ਦੀ ਮਾਨਸਿਕਤਾ ਉੱਤੇ ਭਾਰੂ ਹੋ ਕੇ ਪਾਸ਼ ਦੀ ਕਵਿਤਾ ਦੇ ਚੌਕਟੇ ਵਿੱਚ ਆ ਜਾਂਦੀਆਂ ਨੇ। ਪਾਸ਼ ਦੀ ਜਿਹੜੀ ਤ੍ਰਾਸਦਿਕ ਸਥਿਤੀ ਹੈ ਜਿਹੜੀ ਉਹਦੀ ਉਹਦੇ ਕਰਕੇ ਕੀ ਹੁੰਦਾ ਕਿ ਉਹਦੀ ਇਹ ਸਾਰੀ ਸਥਿਤੀਆਂ ਉਹਦੀ ਮਾਨਸਿਕਤਾ ਉੱਤੇ ਉਹਦੇ ਮਨ ਦੇ ਉੱਤੇ ਉਹਦੇ ਦਿਮਾਗ ਦੇ ਉੱਤੇ ਭਾਰੂ ਹੋ ਜਾਂਦੀਆਂ ਨੇ। ਇਸ ਕਰਕੇ ਪਾਸ਼ ਦੀ ਕਵਿਤਾ ਦੇ ਝੋਕਟੇ ਵਿੱਚ ਮਤਲਬ ਕਿ ਇਹ ਸ਼ੋਅ ਹੁੰਦਾ, ਫਿਰ ਉਹਨੂੰ ਜੋ ਵੀ ਕੋਈ ਦਰਦ ਹੈਗਾ ਨਾ ਮਾਨਸਿਕ ਪੱਧਰ 'ਤੇ ਜੋ ਵੀ ਉਹ ਮਹਿਸੂਸ ਕਰ ਰਿਹਾ ਉਹਦੀ ਪੋਇਟਰੀ 'ਚ ਵੇਖਣ ਨੂੰ ਮਿਲਦਾ। ਸੋਜ ਚੇਤਨਾ ਤੋਂ ਦੂਰ, ਸੋਜ ਚੇਤਨਾ ਮਤਲਬ ਕਿ ਆਨੰਦ ਪ੍ਰਦਾਨ ਕਰਨ ਵਾਲੀ ਕਿਸੇ ਵੀ ਤਰ੍ਹਾਂ ਦੀ ਪੋਇਟਰੀ ਤੋਂ ਦੂਰ ਪਾਸ਼ ਦੀ ਕਵਿਤਾ ਗੋਲੀ ਵਾਂਗ ਸੁੱਕਦੀ ਹੈ। ਇੰਝ ਲੱਗਦਾ ਜਿਵੇਂ ਪਾਸ਼ ਦੀ ਇਹ ਕਵਿਤਾ ਨਹੀਂ ਇਹ ਕੋਈ ਗੋਲੀ ਚੱਲ ਰਹੀ ਹੋਏ। ਪਾਸ਼ ਆਮ ਮਨੁੱਖ ਦੀ ਸੰਘਰਸ਼ੀਲ ਯੋਜਨਾ ਨੂੰ ਪੇਸ਼ ਕਰਦਾ ਹੈ। ਪਾਸ਼ ਜੋ ਹੈ ਹੋਰ ਕੀ ਪੇਸ਼ ਕਰਦਾ, ਆਮ ਬੰਦੇ ਦੀ ਸੰਘਰਸ਼ਸ਼ੀਲ ਚੇਤਨਾ ਨੂੰ, ਮਾਇੰਡ ਨੂੰ, ਉਹਦੇ ਨੂੰ ਸੰਘਰਸ਼ ਨਾਲ ਭਰਪੂਰ ਮਾਇੰਡ ਨੂੰ ਪੇਸ਼ ਕਰਦਾ ਬੰਦੇ ਦੇ। ਕੀ ਕਹਿੰਦਾ ਪਾਸ਼ ਆਪਣੀ ਪੋਇਟਰੀ 'ਚ, ਕਹਿੰਦਾ ਉੱਡ ਗਏ ਹਨ ਬਾਜ ਚੂੰਝਾਂ 'ਚ ਲੈ ਸਾਡੀ ਚੈਨ ਦਾ ਇੱਕ ਪਲ ਬਿਤਾ ਸਕਣ ਦੀ ਖਾਹਿਸ਼। ਇਹ ਜੋ ਹੈ ਉੱਡਦੇ ਬਾਜਾਂ ਮਗਰ ਜਿਹੜੀ ਉਹਦੀ ਪੋਇਟਰੀ ਹੈ ਉਹਦੀ ਪਹਿਲੀ ਪਹਿਲੀ ਪੋਇਮ ਵਿੱਚੋਂ ਲਿਆ ਗਿਆ ਹੈ। ਪਾਸ਼ ਦੀ ਕਵਿਤਾ ਸਮਾਜਿਕ ਸਥਿਤੀ ਦੀ ਘੁੱਟਣ ਵਿੱਚ ਵਿਦਰੋਹੀ ਰੂਪ ਧਾਰਨ ਕਰਦੀ ਹੈ। ਪਾਸ਼ ਦੀ ਕਵਿਤਾ ਪਹਿਲਾਂ ਤਾਂ ਦੇਖੋ ਪਹਿਲਾ ਕਾਰਨ ਤੇ ਰਿਹਾ ਵਿਅਕਤੀਗਤ ਕਾਰਨ ਰਿਹਾ, ਅਤੇ ਦੂਜਾ ਸਮਾਜਿਕ ਕਾਰਨ ਹੈਗਾ ਕਿ ਪਾਸ਼ ਜੋ ਹੈ ਆਪਣੀ ਕਵਿਤਾ ਦੀ ਸਮਾਜਿਕ ਸਥਿਤੀ ਦੀ ਉਹਦੀ ਜਿਹੜੀ ਘੁੱਟਣ ਹੈ ਉਹ ਕਿਉਂ ਉਹ ਸਮਾਜਿਕ ਸਥਿਤੀ ਕਰਕੇ ਵੀ ਉਹਦੀ ਕਵਿਤਾ ਜੋ ਹੈ ਉਹ ਦੱਬ ਕੇ ਰਹਿ ਜਾਂਦੀ ਹੈਗੀ ਹੈ। ਪਾਸ਼ ਦੀ ਕਵਿਤਾ ਸਮਾਜਿਕ ਸਥਿਤੀ ਦੀ ਘੁੱਟਣ ਵਿੱਚ ਵਿਦਰੋਹੀ ਰੂਪ ਧਾਰਨ ਕਰਦੀ ਹੈਗੀ ਹੈ। ਪਾਸ਼ ਜਿਹੜਾ ਹੈ ਨਾ ਦੇਖੋ ਜਿਹੜੀ ਉਸ ਵੇਲੇ ਦੀ ਸਮਾਜਿਕ ਸਥਿਤੀ ਸੀਗੀ ਨਾ ਉਹ ਪਾਸ਼ ਨੂੰ ਬਰਦਾਸ਼ਤ ਨਹੀਂ ਸੀਗੀ, ਅਤੇ ਇਹੀ ਕਾਰਨ ਸੀ ਕਿ ਪਾਸ਼ ਦੀ ਪੋਇਟਰੀ ਜੋ ਹੈ ਉਹ ਵਿਦਰੋਹ ਦਾ ਰੂਪ ਧਾਰਨ ਕਰ ਲੈਂਦੀ ਹੈਗੀ ਹੈ, ਵਿਦਰੋਹੀ ਬਣ ਜਾਂਦੀ ਹੈ। ਪਾਸ਼ ਦੀ ਕਵਿਤਾ ਦੇ ਬਦਲਦੇ ਅਰਥ ਕ੍ਰਾਂਤੀਕਾਰੀ ਪਰਿਪੇਖਾਂ ਅਤੇ ਇਤਿਹਾਸਕ ਪਾਸ਼ ਦੀ ਕਵਿਤਾ ਵਿੱਚ ਜਿਹੜਾ ਕ੍ਰਾਂਤੀਕਾਰੀ ਪਰਿਪੇਖ ਹੈ ਉਹ ਇਤਿਹਾਸਕ ਪ੍ਰਕਰਨਾਂ ਨਾਲ ਵੀ ਜੁੜਦਾ ਹੈ। ਬਹੁਤ ਸਾਰੇ ਇਤਿਹਾਸ ਵਿੱਚੋਂ ਪਾਸ਼ ਜੋ ਹੈ ਐਗਜ਼ਾਮਪਲ ਆਪਣੀ ਪੋਇਟਰੀ 'ਚ ਦਿੰਦਾ ਹੈ। ਪਾਸ਼ ਦੀ ਕਵਿਤਾ ਕ੍ਰਾਂਤੀਕਾਰੀ ਚੇਤਨਾ ਦੇ ਵਿਕਾਸ ਦਾ ਭਰਮ ਪਾਉਂਦੀ ਹੈ, ਅਤੇ ਪਾਸ਼ ਜੋ ਹੈ ਕਿਉਂਕਿ ਹੁਣ ਆਪਾਂ ਪਿਛਲੇ ਪੈਰੇ ਤੋਂ ਗੱਲ ਕਰ ਰਹੇ ਹਾਂ ਕਿ ਪਾਸ਼ ਦੀ ਜਿਹੜੀ ਪੋਇਟਰੀ ਹੈ ਕਾਫੀ ਹੱਦ ਤੱਕ ਉਹ ਅਸਫਲ ਰਹਿੰਦੀ ਹੈਗੀ ਹੈ, ਅਤੇ ਕਿਉਂ ਅਸਫਲ ਰਹਿੰਦੀ ਹੈ ਕਿਉਂਕਿ ਉਹ ਸਿਰਫ ਭਰਮ ਪਾਲਦੀ ਹੈਗੀ ਹੈ ਇਸ ਗੱਲ ਦਾ, ਕ੍ਰਾਂਤੀਕਾਰੀ ਚੇਤਨਾ ਦਾ ਪਾਸ਼ ਦੀ ਪੋਇਟਰੀ, ਕਿਉਂਕਿ ਪਾਸ਼ ਨੇ ਆਰਥਿਕ ਸਮਾਜਿਕ ਰਾਜਸੀ ਸਥਿਤੀਆਂ ਵਿਚਲੇ ਸੰਘਰਸ਼ ਨੂੰ ਆਪਣੀ ਕਾਵਿ ਅਨੁਭੂਤੀ ਦਾ ਅੰਗ ਬਣਾਇਆ। ਕਿਉਂਕਿ ਪਾਸ਼ ਨੇ ਜੋ ਹੈ ਉਸ ਵੇਲੇ ਦੇ ਆਰਥਿਕ ਸਮਾਜਿਕ ਅਤੇ ਰਾਜਨੀਤਿਕ ਸਥਿਤੀਆਂ ਵਿਚਲੇ ਸੰਘਰਸ਼ ਨੂੰ ਜੋ ਹੈ ਆਪਣੀ ਪੋਇਟਰੀ ਦੀ ਅਨੁਭੂਤੀ ਪੇਸ਼ਕਾਰੀ ਦਾ ਅੰਗ ਬਣਾਇਆ।
ਕੀ ਕਹਿੰਦਾ ਪਾਸ਼, ਕਹਿੰਦਾ ਤੁਸਾਂ ਮੈਨੂੰ ਦਿੱਤਾ ਹੈ ਸਿਰਫ ਇੱਕ ਕਮਰਾ ਸਥਿਰ ਅਤੇ ਬੰਦ। ਇਹ ਜੋ ਹੈ ਜੇਲ੍ਹ, ਜਿਹੜੀ ਉਹਦੀ ਪੋਇਟਰੀ ਹੈਗੀ ਹੈ, ਉਹਦੇ 'ਚ ਵੀ ਬਹੁਤ ਸਾਰੀ ਉਹਦੀਆਂ ਪੋਇਮਾਂ ਜਿਹੜੀਆਂ ਨੇ ਉਹ ਜੇਲ੍ਹ ਕਵਿਤਾ 'ਚ, ਜੇਲ੍ਹ ਨਾਮ ਦੀ, ਮਤਲਬ ਕਿ ਉਹ ਥੱਲੇ ਆਪਣੀ ਪੋਇਟਰੀ ਦੇ ਥੱਲੇ ਲਿਖਦਾ ਹੈ ਪਾਸ਼ ਕਿ ਜੇਲ੍ਹ ਵਿੱਚੋਂ, ਇਹ ਮੈਂ ਪੋਇਮ ਵੀ ਜੇਲ੍ਹ ਵਿੱਚੋਂ ਲਿਖੀ, ਇਹ ਵੀ ਜੇਲ੍ਹ ਵਿੱਚੋਂ ਲਿਖੀ, ਅਤੇ ਇਹ ਜੋ ਹੈ ਜੇਲ੍ਹ 'ਚੋਂ ਹੀ ਲਿਖੀ ਗਈ ਹੈ, ਜੇਲ੍ਹ ਵਾਲੀ ਕਵਿਤਾ 'ਚੋਂ ਹੈ। ਪਾਸ਼ ਦੀ ਕਵਿਤਾ ਦਾ ਆਧਾਰ ਇਨਕਲਾਬੀ ਸੱਚ ਹੈ। ਪਾਸ਼ ਦੀ ਪੋਇਟਰੀ ਦਾ ਆਧਾਰ ਕੀ ਹੈ? ਇਨਕਲਾਬੀ ਸੱਚ, ਮਤਲਬ ਕਿ ਇਨਕਲਾਬ ਉਹਦੀ ਪੋਇਟਰੀ 'ਚੋਂ ਠਾਠਾ ਮਾਰਦਾ ਹੈ। ਪਾਸ਼ ਆਰੰਭ ਤੋਂ ਹੀ ਸਮਾਜ ਨੂੰ ਬਦਲਣ ਦੀ ਸੋਚ ਕਾਰਨ ਕਾਵਿ ਜਗਤ ਵਿੱਚ ਵਿਚਰਦਾ ਹੈ। ਪਾਸ਼ ਦਾ ਜਿਹੜਾ ਹੈ ਸ਼ੁਰੂ ਤੋਂ ਹੀ ਇਹ ਮਕਸਦ ਸੀਗਾ, ਪਾਸ਼ ਦਾ ਸ਼ੁਰੂ ਤੋਂ ਹੀ ਇਹ ਮਕਸਦ ਸੀ ਕਿ ਉਹ ਸਮਾਜ ਨੂੰ ਬਦਲੇ। ਪਾਸ਼ ਦੀ ਇਨਕਲਾਬੀ ਸੋਚ ਸਮਾਜ ਨੂੰ ਬਦਲ ਦੇਣ ਦਾ ਭਰਮ ਉਪਜਾਉਂਦੀ ਹੈ। ਉਹਦਾ ਜੀ ਕਰਦਾ ਸੀ ਕਿ ਉਹ ਬਦਲੇ, ਪਰ ਉਹ ਬਦਲ ਨਾ ਸਕਿਆ। ਸਿਰਫ ਇਹਨੇ ਭਰਮ ਉਪਜਾਇਆ ਉਹਦੀ ਪੋਇਟਰੀ ਨੇ। ਪਾਸ਼ ਆਪਣੀ ਕਵਿਤਾ ਵਿੱਚ ਕਿਸੇ ਥਾਂ 'ਤੇ ਵੀ ਆਪਣੇ ਆਲੇ ਦੁਆਲੇ ਤੋਂ ਟੁੱਟਦਾ ਨਹੀਂ, ਸਗੋਂ ਕੁਝ ਦੂਰੀ ਉੱਤੇ ਖੜਾ ਹੋ ਕੇ ਸਮਾਜਿਕ ਸੱਚ ਨੂੰ ਪਛਾਣਨ ਦਾ ਸੰਕਲਪ ਲੈਂਦਾ ਹੈ। ਕਿਤੇ ਵੀ ਜੋ ਹੈ ਉਹ ਆਪਣੇ ਆਲੇ ਦੁਆਲੇ ਤੋਂ ਵੀ ਟੁੱਟਦਾ ਨਹੀਂ, ਅਤੇ ਸਿਰਫ ਜੋ ਹੈ ਇੰਝ ਲੱਗਦਾ ਕਿ ਉਹ ਥੋੜ੍ਹੀ ਦੂਰ ਖੜਾ ਹੋ ਕੇ ਨਾ ਸਮਾਜਿਕ ਸੱਚ ਨੂੰ, ਕਿ ਸਮਾਜ 'ਚ ਕੀ ਕਿਹੜੀਆਂ ਕਿਹੜੀਆਂ ਗੱਲਾਂ ਸੱਚ ਨੇ, ਉਹਨਾਂ ਨੂੰ ਪਛਾਣਨ ਦਾ ਯਤਨ ਕਰਦਾ ਹੈ। ਕਵੀ ਦੇ ਆਲੇ ਦੁਆਲੇ ਦਾ ਸੱਚ ਜੋ ਹੈ ਉਸ ਦਾ ਆਪਣਾ ਸੱਚ ਹੈ। ਉਹਦੇ ਪੋਇਟ ਜੋ ਹੈ ਉਸ ਵੇਲੇ ਉਹਨੇ ਜੋ ਵੀ ਕੁਝ ਆਪਣੇ ਆਲੇ ਦੁਆਲੇ 'ਚ ਦੇਖਿਆ ਉਹੀ ਉਹਨੇ ਆਪਣੀ ਪੋਇਟਰੀ 'ਚ ਪੇਸ਼ ਕੀਤਾ। ਪਾਸ਼ ਸਮਾਜਿਕ ਸੱਚ ਦੇ ਮੁਕਾਬਲੇ ਜ਼ਿੰਦਗੀ ਦੇ ਸੱਚ ਦੀ ਸਥਾਪਨਾ ਇੱਕ ਇੱਛਾ ਦੇ ਰੂਪ ਵਿੱਚ ਪੇਸ਼ ਕਰਦਾ ਹੈ। ਪਾਸ਼ ਕੀ ਕਹਿੰਦਾ, ਕਹਿੰਦਾ ਸਮਾਜਿਕ ਸੱਚ ਦੇ ਮੁਕਾਬਲੇ ਨਾ ਜੀਵਨ ਦੇ ਸੱਚ ਦੀ ਸਥਾਪਨਾ ਦੀ ਪੇਸ਼ਕਾਰੀ ਕਰਦਾ ਹੈਗਾ। ਪਾਸ਼ ਸਮਾਜਿਕ ਸੱਚ ਦੇ ਮੁਕਾਬਲੇ ਦੀ ਥਾਂ ਜੀਵਨ ਦੇ ਸੱਚ ਦੀ ਪੇਸ਼ਕਾਰੀ ਦੀ ਗੱਲ ਕਰਦਾ। ਪਾਸ਼ ਆਪਣੇ ਵਰਗ ਦੀ ਰਾਜਨੀਤੀ ਅਤੇ ਉਸ ਦੀਆਂ ਕਮਜ਼ੋਰੀਆਂ ਵਿੱਚ ਨਕਸਲਵਾੜੀ ਲਹਿਰ ਦੇ ਸੱਚ ਦਾ ਸਵਾਲ ਖੜਾ ਕਰਦਾ ਹੈ। ਪਾਸ਼ ਜੋ ਹੈ ਆਪਣੇ ਵਰਗ ਦੀ, ਜੋ ਉਹਦਾ ਉਸ ਵੇਲੇ ਦਾ ਭਾਈਚਾਰਕ ਵਰਗ ਹੈ, ਭਾਈਚਾਰਾ ਵਰਗ ਹੈ, ਉਸ ਦੀਆਂ ਕਮਜ਼ੋਰੀਆਂ ਅਤੇ ਨਕਸਲਵਾੜੀ ਲਹਿਰ ਦੇ ਸੱਚ ਦਾ ਸਵਾਲ ਖੜਾ ਕਰਦਾ ਹੈ। ਪਾਸ਼ ਦੀ ਕਵਿਤਾ ਦੀ ਕਾਵਿ ਭਾਸ਼ਾ ਆਮ ਜਨਤਾ ਨੂੰ ਸੰਘਰਸ਼ ਦੀ ਭਾਸ਼ਾ ਦੇ ਨਾਲ ਨਾਲ ਦੋਸਤ ਅਤੇ ਦੁਸ਼ਮਣ ਦੀ ਪਛਾਣ ਵੀ ਕਰਾਉਂਦੀ ਹੈ। ਪਾਸ਼ ਦੀ ਜਿਹੜੀ ਪੋਇਟਰੀ ਹੈ ਜਿੱਥੇ ਉਹ ਆਮ ਲੋਕਾਂ ਦੇ ਵਿੱਚ ਸੰਘਰਸ਼ ਭਰਦੀ ਹੈ, ਉਹਦੇ ਨਾਲ ਨਾਲ ਜੋ ਹੈ ਉਹ ਉਹਨਾਂ ਨੂੰ ਆਪਣੇ ਦੋਸਤ ਅਤੇ ਦੁਸ਼ਮਣਾਂ ਦੀ ਵੀ ਪਛਾਣ ਕਰਾਉਂਦੀ ਹੈ। ਕੀ ਲਿਖਦਾ ਹੈ ਪਾਸ਼ ਆਪਣੀ ਪੋਇਟਰੀ 'ਚ? ਕਹਿੰਦਾ ਉੱਡ ਗਏ ਹਨ ਬਾਜ਼ ਚੁੰਝਾਂ 'ਚ ਲੈ ਕੇ ਸਾਡੀ ਚੈਨ ਦਾ ਇੱਕ ਪਲ ਬਿਤਾ ਸਕਣ ਦੀ ਖਾਹਿਸ਼। ਸਮਾਜਿਕ ਬਦਲਾਵ ਲਈ ਪਾਸ਼ ਕਾਵਿ ਦੀਆਂ ਸੀਮਾਵਾਂ ਨੂੰ ਨਿਰਧਾਰਿਤ ਕਰਨ ਨੂੰ ਗਲਤ ਨਹੀਂ ਮੰਨਦਾ। ਪਾਸ਼ ਦਾ ਇਹ ਮੰਨਣਾ ਹੈ ਕਿ ਜੇਕਰ ਸਮਾਜ 'ਚ ਬਦਲਾਵ ਕਰਨਾ ਹੈ ਨਾ, ਤਾਂ ਉਹਦੇ ਲਈ ਇਹ ਵੀ ਜ਼ਰੂਰੀ ਹੈ ਕਿ ਪੋਇਟਰੀ ਦੀਆਂ ਕੁਝ ਸੀਮਾਵਾਂ ਨਿਰਧਾਰਿਤ ਕੀਤੀਆਂ ਜਾਣ ਕਿ ਜਿਹੜੀ ਪੋਇਟਰੀ ਹੈ ਉਹ ਸਿਰਫ ਕਿਸ ਤਰ੍ਹਾਂ, ਪੋਇਟਰੀ 'ਚ ਅਸੀਂ ਸਿਰਫ ਸਮਾਜ ਦੇ ਭਲੇ ਦੀ ਅਤੇ ਆਮ ਲੋਕਾਂ ਦੇ ਹੱਕ ਦੀ ਗੱਲ ਕਰਨੀ ਹੈਗੀ ਹੈ। ਪਾਸ਼ ਦੀ ਕਵਿਤਾ ਵਿਚਲੇ ਬਿੰਬ ਅਤੇ ਪ੍ਰਤੀਕ ਗਤੀਸ਼ੀਲ ਵਸਤੂਆਂ ਰਾਹੀਂ ਉਭਰੇ ਹੋਣ ਕਾਰਨ ਰਚਨਾ ਦੀ ਪੇਸ਼ ਦੀ ਪ੍ਰਕਿਰਤੀ ਨਾਲ ਪੂਰਾ ਮੇਲ ਖਾਂਦੇ ਹਨ। ਮਤਲਬ ਕਿ ਜਿਹੜੇ ਵੀ ਉਹਨੇ ਉਹਦੇ 'ਚ ਪ੍ਰਤੀਕ ਵਰਤੇ ਨੇ ਨਾ ਅਤੇ ਬਿੰਬ ਵਰਤੇ ਨੇ, ਹੁਣ ਜਿਹੜਾ ਇਹਦਾ ਨਾਮ ਹੀ ਜਿਹੜਾ ਕਿਤਾਬ ਦਾ ਹੈ ਉਹ ਉੜਦੇ ਬਾਜ਼ਾਂ ਮਗਰ, ਬਾਜ਼ ਵਰਡ ਜੋ ਹੈ, ਬਾਜ਼ ਜੋ ਹੈ ਇੱਥੇ ਪ੍ਰਤੀਕ ਵਰਤਿਆ ਗਿਆ। ਪਾਸ਼ ਨੇ ਉਹਦੇ ਜਿਹੜੇ ਬਿੰਬ ਅਤੇ ਪ੍ਰਤੀਕ ਨੇ ਉਹ ਉਹਦੀ ਜਿਹੜੀ ਰਚਨਾ ਹੈ, ਜਿਹੜੀ ਉਹਦੀ ਪੋਇਟਰੀ ਹੈਗੀ ਹੈ, ਉਹਦੇ ਨਾਲ ਪੂਰੇ ਸਹੀ ਮੇਲ ਖਾਂਦੇ ਨੇ। ਜਿਵੇਂ ਹਥੌੜਾ, ਬੰਦੂਕ, ਗੋਲੀ, ਇੰਜ ਦੀਆਂ ਗੱਲਾਂ ਉਹ ਯੂਜ਼ ਕਰਦਾ। ਪਾਸ਼ ਦੀ ਇਹ ਖੂਬੀ ਹੈ ਕਿ ਉਸਨੇ ਪੇਂਡੂ ਮਨੁੱਖੀ ਅਨੁਭਵ ਨੂੰ ਆਪਣੇ ਵਿਚਾਰਾਂ ਵਿੱਚ ਪ੍ਰਗਟਾਇਆ। ਪਾਸ਼ ਦੀ ਕੀ ਖੂਬੀ ਹੈਗੀ ਹੈ ਕਿ ਉਸਨੇ ਪਿੰਡ ਦੇ ਲੋਕਾਂ ਦੇ ਅਨੁਭਵਾਂ ਨੂੰ ਅਤੇ ਵਿਚਾਰਾਂ ਨੂੰ ਆਪਣੀ ਪੋਇਟਰੀ 'ਚ ਪ੍ਰਗਟਾਇਆ। ਪੇਂਡੂ ਸਮਾਜ ਦੀ ਤੰਗੀ ਤੁਰਸ਼ੀ ਅਤੇ ਅਬੋਲਤਾ ਨੂੰ ਪਾਸ਼ ਨੇ ਆਪਣੀ ਨਕਸਲੀ ਕਵਿਤਾ ਰਾਹੀਂ ਅਰਥ ਭਰਪੂਰ ਬੋਲ ਦਿੱਤੇ। ਪਿੰਡ ਦੇ ਲੋਕ ਜਿਹੜੀ ਤੰਗੀਆਂ ਤੁਰਸ਼ੀਆਂ ਕੱਟਦੇ ਨੇ ਅਤੇ ਉਹ ਜਿਹੜੇ ਬਿਨਾਂ ਬੋਲੇ ਦੂਜੇ ਦੇ ਅੱਗੇ ਕੰਮ ਕਰੀ ਜਾਂਦੇ ਨੇ, ਉਹਨਾਂ ਸਾਰੀਆਂ ਗੱਲਾਂ ਨੂੰ ਪਾਸ਼ ਨੇ ਜੋ ਹੈ ਆਪਣੀ ਪੋਇਟਰੀ 'ਚ ਥਾਂ ਦਿੱਤੀ। ਮੌਤ ਵਾਂਗ ਸੁੱਤੀ ਪਈ ਮਾਨਵਤਾ ਨੂੰ ਜੀਵਨ ਦੇਣਾ ਹੀ ਪਾਸ਼ ਦੀ ਕਵਿਤਾ ਦੀ ਬਿੰਬਾਵਲੀ ਦੀ ਪ੍ਰਮੁੱਖ ਪ੍ਰਾਪਤੀ ਹੈ।
ਮੌਤ ਵਾਂਗ ਸੁੱਤੀ ਪਈ, ਮਤਲਬ ਕਿ ਲੋਕੀਆਂ 'ਚ ਸੁੱਤੇ ਪਏ ਨੇ ਕਿ ਉਹਨਾਂ ਦੇ ਹੱਕਾਂ 'ਤੇ ਜਿੰਨੇ ਮਰਜ਼ੀ ਆਰੇ ਚੱਲੇ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਪਾਸ਼ ਨੇ ਜੋ ਹੈ ਆਪਣੀ ਕਵਿਤਾ ਰਾਹੀਂ ਉਹਨਾਂ ਨੂੰ ਹਲੂਣਿਆ ਅਤੇ ਉਹਨਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰਿਤ ਕੀਤਾ। ਪਾਸ਼ ਦੀ ਕਵਿਤਾ ਵਿੱਚ ਅਖੜੇਪਣ ਨੇ ਵੀ ਨਵੀਂ ਕਿਸਮ ਦੀ ਸੁੰਦਰ ਕਾਵਿ ਬੋਧ ਨੂੰ ਜਨਮ ਦਿੱਤਾ। ਹੁਣ ਜੋ ਹੈ ਪਾਸ਼ ਦੀ ਪੋਇਟਰੀ ਦੀ ਵਿਲੱਖਣਤਾ ਕਿਵੇਂ ਹੈ ਕਿ ਪਾਸ਼ ਦੀ ਪੋਇਟਰੀ ਜਿਹੜਾ ਅੱਖੜਪਣ ਹੈ ਨਾ, ਜਿਹੜਾ ਜਿਹੜਾ ਖਰੋੜਾਪਣ ਹੈ, ਉਹਨੇ ਵੀ ਇੱਕ ਨਵੀਂ ਕਿਸਮ ਦੀ ਪੋਇਟਰੀ ਨੂੰ ਜਨਮ ਦਿੱਤਾ। ਪਾਸ਼ ਦੀ ਕਵਿਤਾ ਵਿੱਚ ਹਮਦਰਦੀ ਦੀ ਭਾਵਨਾ ਗੁੱਸੇ ਦੀ ਭਾਵਨਾ ਵਿੱਚ ਤਬਦੀਲ ਹੋ ਕੇ ਹਮਦਰਦੀ ਦੀ ਭਾਵਨਾ ਨਾ, ਮਤਲਬ ਕਿ ਉਹਨੂੰ ਕਿਹਦੇ ਨਾਲ ਹਮਦਰਦੀ ਹੈਗੀ ਹੈ, ਜਿਹੜੇ ਪਿੰਡ ਦੇ ਲੋਕ, ਕਿਸਾਨ, ਗਰੀਬ, ਦਲਿਤ ਲੋਕ, ਉਹਨਾਂ ਦੇ ਨਾਲ ਉਹਨੂੰ ਹਮਦਰਦੀ ਹੈਗੀ ਹੈ, ਹਮਦਰਦੀ ਦੀ ਭਾਵਨਾ ਗੁੱਸੇ ਦੀ ਭਾਵਨਾ ਵਿੱਚ ਤਬਦੀਲ ਹੋ ਕੇ ਖਰਮੀ ਸੋਚ ਨੂੰ ਜਨਮ ਦਿੰਦੀ ਹੈਗੀ ਹੈ। ਮਤਲਬ ਕਿ ਉਹਨੂੰ ਤਰਸ ਆਉਂਦਾ ਹੈ ਪਾਸ਼ ਨੂੰ ਉਹਨਾਂ ਗਰੀਬ ਲੋਕਾਂ ਦਾ, ਅਤੇ ਫਿਰ ਉਹਦੀ ਪੋਇਟਰੀ 'ਚ ਉਹ ਜੋ ਹੈ ਗੁੱਸੇ ਦੀ ਭਾਵਨਾ ਵਿੱਚ ਪੇਸ਼ ਕਰਦਾ ਉਹਨਾਂ ਨੂੰ, ਉਹਨਾਂ ਗੱਲਾਂ ਨੂੰ। ਪਾਸ਼ ਦੀ ਕਵਿਤਾ ਵਿਚਲੀ ਖਰਮੀ ਸੋਚ ਦਾ ਆਪਣਾ ਸੁਹਜ ਸਵਾਦ ਹੈ, ਆਪਣਾ ਮਜ਼ਾ ਹੈਗਾ ਉਹਦੀ ਖਰਮੀ ਪੋਇਟਰੀ ਦਾ। ਜਿਵੇਂ ਉਹ ਲਿਖਦਾ, ਕਹਿੰਦਾ, ਕੌਣ ਲਾ ਸਕਦਾ ਹੈ ਤੁਹਾਡੀ ਜੀਭ ਨੂੰ ਤਾਲਾ, ਜੀਭ ਨੂੰ ਤਾਲਾ, ਇੱਥੇ ਬੋ ਜੀਭ ਨੂੰ ਤਾਲਾ, ਤੁਸੀਂ ਤਾਂ ਚਿੰਗਾੜੋਗੇ ਦਾਰੂ ਦੀ ਘੁੱਟ ਪੀ ਕੇ। ਆਪਣੇ ਜਿਹੜੇ ਨੇ ਦਲਿਤ ਭੈਣ ਭਰਾ, ਉਹਨਾਂ ਲਈ ਪਾਸ਼ ਨੇ ਲਿਖਿਆ ਕਿ ਤੁਹਾਡੀ ਜੀਭ ਨੂੰ ਕੋਈ ਤਾਲਾ ਨਹੀਂ ਲਾ ਸਕਦਾ। ਪਾਸ਼ ਨੇ ਆਪਣੀ ਕਵਿਤਾ ਵਿੱਚ ਪੰਜਾਬ ਦੇ ਇਤਿਹਾਸਕ ਵਿਰਸੇ ਨੂੰ ਥਾਂ ਦਿੱਤੀ ਅਤੇ ਅਜੋਕੇ ਕ੍ਰਾਂਤੀਕਾਰੀ ਸੰਕਲਪ ਨੂੰ ਪ੍ਰਚੰਡ ਕਰਨ ਦਾ ਯਤਨ ਕੀਤਾ। ਆਪਣੇ ਪੰਜਾਬ ਦੇ ਇਤਿਹਾਸਕ ਵਿਰਸੇ ਨੂੰ ਵੀ ਥਾਂ ਦਿੱਤੀ ਅਤੇ ਉਸ ਸਮੇਂ ਦੇ ਕ੍ਰਾਂਤੀਕਾਰੀ ਸੰਕਲਪ ਨੂੰ ਜੋ ਹੈ ਪ੍ਰਚੰਡ ਕੀਤਾ ਪਾਸ਼ ਨੇ। ਪਾਸ਼ ਦੀ ਕਵਿਤਾ ਜੁਝਾਰੂ ਨਾਇਕ ਨੂੰ ਬਦਲਣ ਦਾ ਸੰਕਲਪ ਲੈ ਕੇ ਪੈਦਾ ਹੁੰਦੀ ਹੈ। ਪਾਸ਼ ਦੀ ਜਿਹੜੀ ਪੋਇਟਰੀ ਹੈ ਉਹ ਉਹਨਾਂ ਨੂੰ ਉਸ ਸਮੇਂ ਦੇ ਜਿਹੜੇ ਕਿਸਾਨ ਨੇ, ਜਿਹੜੇ ਦਲਿਤ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਬਦਲਣ ਦਾ ਸੰਕਲਪ ਲੈ ਕੇ ਪੈਦਾ ਹੁੰਦੀ ਹੈ। ਪਰ ਕਈ ਥਾਈਂ ਪਾਸ਼ ਨੂੰ ਇਹ ਯਥਾਰਥ ਜੋ ਹੈ ਅਸਮਰੱਥ ਨਜ਼ਰ ਆਉਂਦਾ ਹੈ। ਕਈ ਪਾਸ਼ ਆਪਣੇ ਆਪ ਹੀ ਕਈ ਵਾਰੀ ਉਹ ਹੋ ਜਾਂਦਾ ਕਿ ਪਤਾ ਨਹੀਂ ਇਹ ਗੱਲਾਂ ਹੋਣਗੀਆਂ ਕਿ ਨਹੀਂ। ਪਾਸ਼ ਦੀ ਕਵਿਤਾ ਵਿੱਚ ਅਰਸ਼, ਹਿੰਸਾ, ਕ੍ਰਾਂਤੀ, ਸ਼ਾਂਤੀ ਆਦਿ ਨਾਲ ਸੰਬੰਧਿਤ ਸਮਾਜਿਕ ਵਿਰੋਧਤਾ ਦੀ ਸੋਚ ਵੇਖਣ ਨੂੰ ਮਿਲਦੀ ਹੈ। ਸਿੱਟੇ ਵਜੋਂ ਕਿਹਾ ਜਾ ਸਕਦਾ ਕਿ ਪਾਸ਼ ਦੀ ਸਮੁੱਚੀ ਕਾਵਿ ਦ੍ਰਿਸ਼ਟੀ ਕਾਵਿ ਵਿਕਾਸ ਦੇ 3 ਪੜਾਵਾਂ ਵਿੱਚੋਂ ਲੰਘਦੀ ਹੈਗੀ ਹੈ। ਪਾਸ਼ ਦੀ ਜਿਹੜੀ ਪੂਰੀ ਪੋਇਟਰੀ ਹੈਗੀ ਹੈ 3 ਪੜਾਵਾਂ ਵਿੱਚੋਂ ਲੰਘਦੀ ਹੈ, ਲੰਘਦੀ ਹੋਈ ਵੀ ਆਪਣੇ ਆਪ ਵਿੱਚ ਇੱਕ ਸਫਲ ਰਚਨਾ ਹੈਗੀ ਹੈ। ਮਤਲਬ ਕਿ ਕਈ ਵਾਰੀ ਇੰਝ ਲੱਗਦਾ ਕਿ ਪਾਸ਼ ਸਫਲ ਨਹੀਂ ਹੈ ਆਪਣੇ ਵਿਚਾਰਧਾਰਾ ਵਿੱਚ, ਅਤੇ ਕਈ ਵਾਰੀ ਲੱਗਦਾ ਕਿ ਪਾਸ਼ ਜੋ ਹੈ ਸਫਲ ਹੁੰਦਾ। ਪਹਿਲੇ ਪੜਾਅ ਵਿੱਚ ਪਾਸ਼ ਦੀ ਕਾਵਿ ਸੰਵੇਦਨਾ ਅਮੂਰਤ ਕਾਵਿ ਦ੍ਰਿਸ਼ਟੀ ਦੇ ਅੰਤਰਗਤ ਯੁੱਧ ਬੋਧ ਨੂੰ ਪੇਸ਼ ਕਰਦੀ ਹੈ। ਹੁਣ ਪਹਿਲੇ ਪੜਾਅ ਵਿੱਚ ਪਾਸ਼ ਨੇ ਕੀ ਕੀਤਾ, ਉਹਦੀ ਪੋਇਟਰੀ ਜੋ ਹੈ, ਉਹਦੀ ਕਾਵਿ ਦ੍ਰਿਸ਼ਟੀ ਜੋ ਹੈ ਯੁੱਧ ਬੋਧ ਨੂੰ ਪੇਸ਼ ਕਰਦੀ ਹੈ ਕਿ ਤੁਸੀਂ ਆਪਣੀ ਲੜਾਈ ਦਾ, ਆਪਣੇ ਹੱਕਾਂ ਦੀ ਲੜਾਈ ਲਈ ਲੜਨਾ ਹੈ। ਅਗਲੇ ਪੜਾਅ ਉੱਤੇ ਪਾਸ਼ ਸਮੂਰਤ ਵਿਸ਼ੇਸ਼ਣਮਈ ਰਵੱਈਆ ਅਪਣਾਉਂਦਾ ਹੈ। ਉਹਦੇ ਤੋਂ ਬਾਅਦ ਜੋ ਹੈ ਪਾਸ਼ ਸਮੂਰਤ ਹੁੰਦਾ ਜੋ ਦਿਸਦਾ ਹੈ, ਉਹਦੇ ਤੋਂ ਬਾਅਦ ਜੋ ਹੈ ਉਹ ਅਜਿਹੇ ਉਹਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਕਿ ਕਿਹੜੇ ਕਿਹੜੇ ਹੱਕ ਜਿਹੜੇ ਨੇ ਤੁਹਾਡੇ ਮਾਰੇ ਜਾ ਰਹੇ ਨੇ ਅਤੇ ਤੁਸੀਂ ਉਹਨਾਂ ਦੇ ਲਈ ਆਵਾਜ਼ ਉਠਾਉਣੀ ਹੈ। ਤੀਜੇ ਪੜਾਅ ਵਿੱਚ ਪਾਸ਼ ਆਪਣੇ ਆਪ ਦੇ ਸੱਚ ਅਤੇ ਵਰਗ ਦੇ ਸੱਚ ਦੀ ਹਸਤੀ ਨੂੰ ਸਵੀਕਾਰ ਕਰਦਾ ਹੈ। ਅਤੇ ਤੀਜੇ ਪੜਾਅ ਵਿੱਚ ਜੋ ਹੈ ਪਾਸ਼ ਜੋ ਹੈ ਥੋੜ੍ਹਾ ਪੈਸੀਮਿਸਟ ਹੋ ਜਾਂਦਾ ਹੈਗਾ ਅਤੇ ਉਹ ਸਵੀਕਾਰ ਕਰਦਾ ਹੈ ਕਿ ਉਹਦਾ ਆਪਣਾ ਸੱਚ ਅਤੇ ਉਹਦਾ ਜਿਹੜਾ ਉਹਦੇ ਜਿਹੜੇ ਆਪਣੇ ਵਰਗ ਦਾ ਸੱਚ ਹੈਗਾ ਨਾ, ਇਹਦੇ ਕਾਰਨ ਜੋ ਹੈ ਉਹਦੀ ਉਹ ਆਪਣੇ ਇਹਦੇ 'ਚ ਸਫਲ ਨਹੀਂ ਹੋ ਸਕਿਆ ਜੋ ਮਕਸਦ ਲੈ ਕੇ ਪੋਇਟਰੀ ਲਿਖ ਰਿਹਾ ਸੀਗਾ। ਸੰਖੇਪ ਵਿੱਚ ਪਾਸ਼ ਨਕਸਲੀ ਲਹਿਰ ਦੇ ਸਮਾਜਿਕ ਸੱਚ ਦਾ ਨਿਤਾਰਾ ਕਰਦਾ ਹੈ ਅਤੇ ਆਪਣੀ ਵਿਲੱਖਣ ਕਾਵਿ ਸ਼ਖਸੀਅਤ ਨੂੰ ਸਥਾਪਿਤ ਕਰਦਾ ਹੈ। ਮੁੱਖ ਰੂਪ ਵਿੱਚ ਕਿਹੜੀ ਪੋਇਟਰੀ ਹੈਗੀ, ਉਹਦੀ ਨਕਸਲ ਵਾਲੀ ਪੋਇਟਰੀ ਹੈ ਅਤੇ ਆਪਣੀ ਵਿਲੱਖਣ ਕਾਵਿ ਸ਼ਖਸੀਅਤ ਨੂੰ ਆਪਣੀ ਵੱਖਰੀ ਪੋਇਟਰੀ ਸੰਬੰਧੀ ਉਹਦੀ ਜਿਹੜੀ ਹੈ ਇੱਕ ਵੱਖਰੀ ਸ਼ਖਸੀਅਤ ਉੱਭਰ ਕੇ ਸਾਹਮਣੇ ਆਉਂਦੀ ਹੈ। ਠੀਕ ਹੈ ਬੇਟਾ, ਓਕੇ, ਥੈਂਕ ਯੂ।